ਬਈ ਮੈਂ ਕਹੀ ਜਾਂਦਾ ਭੈਣ ਚੋ ਨਾ ਬਈ 2 ਦਿਨ ਹੋਏ ਗੱਡੀ ਕੰਮ ਕਰਾਇਆ ਨੂੰ। ਮੈਂ ਕਿਹਾ ਭੈਣ ਚੋ ਪਤਾ ਨਹੀਂ ਕੀ ਹੋ ਗਿਆ, ਸਾਲੀ ਗੱਡੀ ਬਾਈ ਕਰਦੀ ਫੜ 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 ਫੜ। ਮੈਨੂੰ ਲੱਗਾ ਭੈਣ ਚੋ ਐਗਜ਼ੌਸਟ ਕਰਾਇਆ ਸੀ ਉਹਦੇ ਨਾਲ ਛੇਕ ਹੋ ਗਿਆ ਹੋਵੇ। ਉਹ ਆ ਮੈਨੂੰ ਲੱਗਦਾ ਬਾਈ ਨੇ ਬਰਾਬਰ ਕਰਨ ਲਈ ਰੱਖਿਆ ਹੋਣਾ। ਉਹ ਭੈਣ ਚੋ ਵਿੱਚੇ ਹੀ ਛੱਡਤਾ ਬਾਈ ਨੇ। ਮੈਨੂੰ ਲੱਗਦਾ ਬ੍ਰੇਕ ਸ਼ੂ ਆ ਭੈਣ ਚੋ। ਔਖਾ ਹੀ ਆ ਕੰਮ। ਲਾ ਹਿਸਾਬ ਕਿਤਾਬ। ਉਹ ਭੈਣ ਜੋ ਖੜਕਦਾ ਸਾਲਾ ਇਦਾਂ। ਮੈਂ ਕਿਹਾ ਭੈਣ ਜੋ ਆ ਲੈ